हेलो एंड गुड मॉर्निंग स्टूडेंट। ਤਾਂ ਅਸੀਂ ਅੱਜ ਆਪਣਾ ਸੈਸ਼ਨ 2 ਸ਼ੁਰੂ ਕਰਨ ਲੱਗੇ ਹਾਂ ਜੀ। ਪਾਈਵਟ ਟੇਬਲ ਦੀ ਵਰਤੋਂ ਨਾਲ ਡਾਟੇ ਦਾ ਵਿਸ਼ਲੇਸ਼ਣ ਕਰਨਾ। ਇਟ ਮੀਨਸ ਐਨਾਲਾਈਜ਼ਿੰਗ ਡਾਟਾ ਯੂਜ਼ਿੰਗ ਪਾਈਵਟ ਟੇਬਲਸ। ਤਾਂ ਕਾਫੀ ਇੰਟਰਸਟਿੰਗ ਐਂਡ ਬਹੁਤ ਹੀ ਜ਼ਿਆਦਾ ਕੰਮ ਆਉਣ ਵਾਲਾ ਪ੍ਰੈਕਟੀਕਲ ਹੈ ਇਹ। ਪਰ ਅਜੇ ਇਸ ਨੂੰ ਧਿਆਨ ਨਾਲ ਸੁਣਨਾ ਤੇ ਧਿਆਨ ਨਾਲ ਸਮਝਣਾ ਹੈ। ਇਸ ਦੇ ਵਿੱਚ ਸਿਰਫ ਮੈਂ ਉਹੀ ਕਵਰ ਕਰਾਂਗਾ ਜੋ ਇੰਪੋਰਟੈਂਟ ਹੈ। ਥਿਓਰੈਟਿਕਲੀ ਤੇ ਪ੍ਰੈਕਟੀਕਲੀ ਸਾਰਾ ਕੁਝ ਹੀ ਕਵਰ ਕਰਾਂਗੇ। ਤਾਂ ਫਸਟ ਆਫ ਆਲ ਆਪਾਂ ਇਹ ਸਮਝਦੇ ਹਾਂ ਕਿ ਪਾਈਵਟ ਟੇਬਲ ਹੁੰਦਾ ਕੀ ਹੈ, ਪਾਈਵਟ ਟੇਬਲ ਕੰਮ ਕਿਸ ਲਈ ਆਉਂਦਾ ਹੈ। ਤਾਂ ਇਹ ਚੀਜ਼ ਆਪਾਂ ਕਲੀਅਰ ਕਰਦੇ ਹਾਂ ਸਭ ਤੋਂ ਪਹਿਲਾਂ। ਨਾਓ ਕੁਐਸਚਨ ਇਜ਼ व्हाट इज ਪਾਈਵਟ ਟੇਬਲ। ਤਾਂ ਪਾਈਵਟ ਟੇਬਲ ਇੱਕ ਐਸੀ ਫੈਸਿਲਿਟੀ ਹੈ ਜਾਂ ਕਹਿ ਲਓ ਐਡਵਾਂਸ ਫਿਲਟਰਿੰਗ ਦੀ ਟੈਕਨੀਕ ਹੈ ਜਿਸ ਦੇ ਨਾਲ ਅਸੀਂ अपना कोई भी डाटा अरेंज या फिर फिल्टर या फिर मॉडिफाई करके शो कर सकते हैं सो डैट ਆਪਾਂ ਨੂੰ सिर्फ ਉਹੀ डाटा मिले जो ਸਾਨੂੰ रिक्वायर्ड है। प्लस इस दे उपर ਆਪਾਂ कोई फॉर्मूला ऑपरेशंस भी लगा सकते हैं जिमें काउंट करना, एवरेज करना। पर इससे एक रिस्ट्रिक्शन है कि इस दे विच ਆਪਾਂ अपने कस्टम फॉर्मूलाज नहीं यूज कर सकते। ਤਾਂ ਇਸ ਦੇ ਵਿੱਚ ਜੋ ਪ੍ਰੀ ਡਿਫਾਈਨਡ ਫਾਰਮੂਲੇ ਹੋਣਗੇ ਜਿਵੇਂ ਮੰਨ ਲਓ ਸਮ ਦਾ ਫਾਰਮੂਲਾ ਹੈ, ਕਾਊਂਟ ਦਾ, ਐਵਰੇਜ ਦਾ, ਤਾਂ ਸਿਰਫ ਉਹੀ ਯੂਜ਼ ਕਰ ਸਕਦੇ ਹਾਂ। ਕੁਝ ਲਿਮਿਟਿਡ ਫਾਰਮੂਲਾਜ਼ ਹੁੰਦੇ ਆ। ਤਾਂ ਜੇ ਹੋਰ ਜ਼ਿਆਦਾ ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਪਾਈਵਟ ਟੇਬਲ ਆਪਾਂ ਨੂੰ ਫਿਲਟਰ ਕਰਕੇ ਡਾਟਾ ਦੇਗਾ ਜੋ ਸਾਨੂੰ ਰਿਕੁਆਇਰਡ ਹੈ। ਪਲੱਸ ਜੋ ਡਾਟਾ ਫਿਲਟਰ ਹੋ ਕੇ ਆਇਆ ਉਸ ਦੇ ਉੱਪਰ ਅਸੀਂ ਕੋਈ ਵੀ ਆਪਰੇਸ਼ਨ ਲਗਾ ਸਕਦੇ ਹਾਂ ਜਿਵੇਂ ਕਾਊਂਟ ਕਰਕੇ ਸ਼ੋ ਕਰਨਾ ਕਿਸੇ ਰਿਕਾਰਡ ਨੂੰ। ਤਾਂ ਆਈ ਹੋਪ ਕਿ ਪਾਈਵਟ ਟੇਬਲ ਦਾ ਕਨਸੈਪਟ ਤੁਹਾਨੂੰ ਕਲੀਅਰ ਹੋਇਆ ਹੋਵੇਗਾ। ਪਰ ਅਜੇ ਪਾਈਵਟ ਟੇਬਲ ਕਰਨ ਦੇ ਲਈ ਸਾਨੂੰ ਇੱਕ ਡਾਟਾ ਚਾਹੀਦਾ, ਇੱਕ ਟੇਬਲ ਚਾਹੀਦਾ ਜਿਸ ਦੇ ਵਿੱਚ ਆਲਰੇਡੀ ਕੋਈ ਨਾ ਕੋਈ ਰਿਕਾਰਡ ਅਵੇਲੇਬਲ ਹੋਵੇ। ਤਾਂ ਇਹ ਮੈਂ ਪ੍ਰੈਕਟੀਕਲੀ ਤੁਹਾਨੂੰ ਥੋੜੀ ਦੇਰ ਤੇ ਸ਼ੋ ਕਰਦਾ। ਇੱਕ ਵਾਰੀ ਨਿਗਾਹ ਮਾਰ ਲਈਏ ਕਿ ਕਿਆ ਸਟੈਪਸ ਦਿੱਤੇ ਹੋਏ ਆ ਸਾਨੂੰ। ਜਿਵੇਂ ਮੰਨ ਲਓ ਕਿ ਡਾਟਾ ਆਪਣੇ ਕੋਲ ਬਣਾਉਣਾ ਹੈ ਅਸੀਂ, ਦੈਨ ਸੈਲ A1 ਦੇ ਵਿੱਚ ਆਪਣਾ ਕਰਸਰ ਰੱਖਣਾ, ਦੈਨ ਡਾਟਾ ਮੈਨਿਊ ਦੇ ਵਿੱਚੋਂ ਅਸੀਂ ਪਾਈਵਟ ਟੇਬਲ ਆਪਸ਼ਨ ਨੂੰ ਸਿਲੈਕਟ ਕਰਨਾ, ਦੈਨ ਕ੍ਰੀਏਟ ਉੱਤੇ ਕਲਿੱਕ ਕਰਨਾ। ਤਾਂ ਇਹ ਸਾਰੀਆਂ ਚੀਜ਼ਾਂ ਅਸੀਂ ਪ੍ਰੈਕਟੀਕਲੀ ਦੇਖਦੇ ਹਾਂ। ਦੈਨ ਉਸ ਤੋਂ ਬਾਅਦ ਸਮਝਦੇ ਹਾਂ ਕਿ ਅਗਲਾ ਪ੍ਰੈਕਟੀਕਲ ਜੋ ਸਾਨੂੰ ਦਿੱਤਾ ਹੋਇਆ ਉਹ ਕਿਵੇਂ ਹੋਏਗਾ। ਨੈਕਸਟ ਹੈ ਸਾਨੂੰ ਪਾਈਵਟ ਟੇਬਲ ਬਣਾਉਣ ਦੀ ਹਦਾਇਤਾਂ ਬਾਰੇ ਦੱਸਿਆ ਹੋਇਆ ਕਿ ਪਾਈਵਟ ਟੇਬਲ ਕਿਵੇਂ ਬਣੇਗਾ। ਤਾਂ ਇਹ ਸਾਰੀਆਂ ਚੀਜ਼ਾਂ ਅਸੀਂ ਵਨ ਬਾਏ ਵਨ ਦੇਖਦੇ ਹਾਂ। ਨਾਓ ਸਵਿਚਿੰਗ ਟੂ ਆਵਰ ਸੌਫਟਵੇਅਰ। ਤੁਸੀਂ ਦੇਖ ਰਹੇ ਹੋ ਕਿ ਸਪਰੈਡਸ਼ੀਟ ਦੇ ਉੱਪਰ ਅਸੀਂ ਕਲਿੱਕ ਕਰਨਾ ਹੈ ਜੀ। ਜਦੋਂ ਅਸੀਂ ਸਪਰੈਡਸ਼ੀਟ ਤੇ ਕਲਿੱਕ ਕਰਾਂਗੇ ਤਾਂ ਸਾਡਾ ਸੌਫਟਵੇਅਰ ਓਪਨ ਹੋਏਗਾ ਜਿਸ ਦੇ ਵਿੱਚ ਅਸੀਂ ਪ੍ਰੈਕਟੀਕਲ ਪਰਫਾਰਮ ਕਰਨਾ ਹੈ। ਤਾਂ ਇਸ ਦੇ ਵਿੱਚ ਅਸੀਂ ਕੋਈ ਵੀ ਡਾਟਾ ਐਂਟਰ ਕਰਾਂਗੇ। ਰਾਜੇ ਇੱਕ ਚੀਜ਼ ਮਾਈਂਡ ਤੇ ਰੱਖਣੀ ਹੈ ਕਿ ਤੁਹਾਡਾ ਪ੍ਰੈਕਟੀਕਲ ਡਿਪੈਂਡ ਕਰੇਗਾ ਕਿ ਤੁਸੀਂ ਡਾਟਾ ਕਿਹੋ ਜਿਹਾ ਐਂਟਰ ਕਰ ਰਹੇ ਹੋ। मतलब जिन्ना ज़्यादा औखा बनाना चाहते हो उन्ना ज़्यादा औखा डाटा एंटर करो, जिन्ना ज़्यादा ईजी बनाना चाहते हो उन्ना ईजी डाटा एंटर कर लो। ਹੁਣ ਕਈ ਸਟੂਡੈਂਟ क्या करते हैं डिट्टो जो बुक ਦੇ ਵਿੱਚ ਦਿੱਤਾ ਹੋਇਆ ਡਾਟਾ ਉਹੀ ਕਾਪੀ ਕਰਨ ਲੱਗ ਜਾਂਦੇ ਆ। ਤਾਂ ਇੱਥੇ ਰਾਜੇ ਇੰਨਾ ਕੁਝ ਐਡ ਕਰਨ ਦੀ ਲੋੜ ਨਹੀਂ ਹੈ। ਜਸਟ ਗੋ ਵਿਦ ਨੇਮ, ਕਲਾਸ ਐਂਡ ਰੋਲ ਨੰਬਰ। ਕੁਝ ਐਸਾ ਡਾਟਾ ਤੁਸੀਂ ਐਂਟਰ ਕਰ ਸਕਦੇ ਹੋ। ਇਸ ਨੂੰ ਮੈਂ ਥੋੜਾ ਸਾਈਜ਼ ਇਨਕਰੀਜ਼ ਕਰ ਲੈਂਦਾ ਸੋ ਦੈਟ ਤੁਹਾਨੂੰ ਦਿਖੇ। ਇੱਦਾਂ ਦਾ ਕੋਈ ਵੀ ਸਿੰਪਲ ਜਿਹਾ ਡਾਟਾ ਐਡ ਕਰੋ। ਨੇਮ ਦੇ ਵਿੱਚ ਵੀ ABC ਕੁਝ ਵੀ ਐਡ ਕਰੋ। ਪਰ ਤੁਸੀਂ ਬਹੁਤ ਜ਼ਿਆਦਾ ਟਾਈਮ ਲਗਾਉਂਦੇ ਹੋ ਡਾਟਾ ਐਡ ਕਰਨ ਦੇ ਵਿੱਚ ਤਾਂ ਇਹ ਚੀਜ਼ਾਂ ਤੋਂ ਅਸੀਂ ਬਚਣਾ ਹੈ। ਤਾਂ ਇੱਥੇ ਮੈਂ ਇੱਕ ਸ਼ੀਟ ਓਪਨ ਕਰਨਾ ਚਾਹੁੰਦਾ ਤਾਂ ਕਿ ਤੁਹਾਨੂੰ ਪ੍ਰੋਪਰ ਸਮਝ ਆਵੇ। ਉਹ ਸ਼ੀਟ ਮੈਂ ਪਹਿਲਾਂ ਹੀ ਬਣਾ ਕੇ ਰੱਖੀ ਹੋਈ ਹੈ ਤੁਹਾਡੇ ਲਈ। ਤਾਂ ਦੇਖੋ ਇਹ ਜਿਵੇਂ ਰਿਕਾਰਡ ਹੈ ਮੇਰੇ ਕੋਲ। ਇਸ ਟੇਬਲ ਦੇ ਵਿੱਚੋਂ ਸਭ ਤੋਂ ਪਹਿਲਾਂ ਮੈਨੂੰ ਇਹ ਸਮਝਣਾ ਪਏਗਾ ਕਿ ਮੈਨੂੰ ਇਸ ਟੇਬਲ ਦੇ ਵਿੱਚੋਂ ਡਾਟਾ ਕਿਹੜਾ ਰਿਕੁਆਇਰਡ ਹੈ, ਮਤਲਬ ਕਿਹੜੀਆਂ ਚੀਜ਼ਾਂ ਮੈਨੂੰ ਚਾਹੀਦੀਆਂ ਨੇ। ਤਾਂ ਮੈਂ ਪਾਈਵਟ ਟੇਬਲ ਦਾ ਆਪਰੇਸ਼ਨ ਪਰਫਾਰਮ ਕਰਾਂਗਾ ਇਸ ਦੇ ਉੱਪਰ। ਤਾਂ ਮੈਨੂੰ ਕਲਰ ਚੇਂਜ ਕਰਨ ਦਿਓ ਇਸ ਦਾ। ਨਾਓ ਹੁਣ ਦੇਖੋ ਮੈਨੂੰ ਚਾਹੀਦਾ ਹੈ ਕਿ ਕਿਹੜਾ ਸਟੂਡੈਂਟ ਕਿਹੜੇ ਸ਼ਹਿਰ ਦੇ ਵਿੱਚ ਰਹਿੰਦਾ ਹੈ, ਪਲੱਸ ਤੇ ਉਸ ਸ਼ਹਿਰ ਦੇ ਵਿੱਚ ਹੋਰ ਕਿੰਨੇ ਸਟੂਡੈਂਟ ਰਹਿੰਦੇ ਨੇ। ਤਾਂ ਇਹ ਚੀਜ਼ਾਂ ਚਾਹੀਦੀਆਂ ਨੇ। ਤਾਂ ਇਹ ਮੇਰੇ ਕੋਲ ਡਾਟਾ ਹੈ। ਤਾਂ ਇਸ ਦੇ ਵਿੱਚ ਅਸੀਂ ਅਪਲਾਈ ਕਰਾਂਗੇ ਪਾਈਵਟ ਟੇਬਲ ਦਾ ਕੰਸੈਪਟ। ਤਾਂ ਫਸਟ ਚੀਜ਼ ਹੈ ਕਿ ਸੈੱਲ ਨੰਬਰ A1 ਦੇ ਵਿੱਚ ਆਵਾਂਗੇ ਆਪਾਂ। ਹੁਣ ਰਾਜੇ ਸੈੱਲ ਨੰਬਰ A1 ਇਹ ਵਾਲਾ ਹੈ, ਸਭ ਤੋਂ ਫਸਟ ਸੈੱਲ ਹੈ। ਇਸ ਦੇ ਵਿੱਚ ਕਿਉਂ ਆਉਣਾ ਅਸੀਂ? ਕਿਉਂਕਿ ਇੱਥੇ ਅਗਰ ਨਾ ਹੋਈਏ ਤਾਂ ਡਾਟਾ ਸਿਲੈਕਟ ਨਹੀਂ ਹੋਏਗਾ। ਅਗਰ ਹੋਏਗਾ ਵੀ ਤਾਂ ਅਧੂਰਾ ਸਿਲੈਕਟ ਹੋਏਗਾ। ਤਾਂ A1 ਸੈੱਲ ਦੇ ਵਿੱਚ ਰਹਿਣਾ ਇੰਪੋਰਟੈਂਟ ਹੈ। ਦੈਨ ਉਸ ਤੋਂ ਬਾਅਦ ਡਾਟਾ
टैब नूं क्लिक करना है असीं डाटा टैब ते क्लिक करदे ही साडे कोल बिल्कुल लास्ट दे विच ऑप्शन है पाइवट टेबल। हुण जदों पाइवट टेबल ते असीं क्लिक करांगे तां क्रिएट दी ऑप्शन आ रही है, क्रिएट ऑप्शन ते क्लिक करांगे तो साडे कोल सिलेक्ट सोर्स वाला एक डायलॉग बॉक्स ओपन हो गया। ये डायलॉग बॉक्स कहता है कि करंट सिलेक्शन दे नाल जाना चाहते हो या फिर अपना कोई दूजा डाटा सिलेक्ट करना चाहते हो। तो करंट सिलेक्शन मीनस जो डाटा मेरे कोल इधर सारा सिलेक्ट होया होया तो यही सिलेक्शन मैं लेना चाहना था। असी ओके ते क्लिक करांगे। हुण देखो पाइवट टेबल का एक बॉक्स अपने कोल ओपन हो गया जिस दे विच कई चीज़ां आ रही ने जिवें पेज फील्ड, कॉलम फील्ड, डाटा फील्ड एंड रो फील्ड। तो वन बाय वन इन्हां नूं भी क्लीयर करते हैं जी क्या चीज़ां हुंदियां ने। हुण असीं सब तो पहली चीज़ है मैं रो फील्ड बारे दसना चाहना। रो फील्ड मतलब रोज़ आ गई अपनियां, तो जो भी डाटा इस दे विच रखांगे वो रो वाइज सानू शो होएगा। दैन आंदा कॉलम फील्ड। कॉलम फील्ड मतलब उपरों कॉलम हो गए अपने, तो कॉलम दे विच जो डाटा रखांगे वो कॉलम वाइज शो होएगा। पेज फील्ड है कि एक सिंगल पेज दे विच सिर्फ वही डाटा शो होएगा जो असीं शो करना चाहते हैं। दैन उस तो बाद है डाटा फील्ड। डाटा फील्ड दे विच वो डाटा शो होएगा जिस दे उपर असीं ऑपरेशन लगाना चाहते हैं। तो ये इदां थ्योरेटिकली नहीं समझ आएगा, मैं थोड़ा प्रैक्टिकली शो करदा। जिमें इत्थों मैं नेम नूं ड्रैग करके रो फील्ड दे विच ड्रॉप कर रहा, तो नेम आ गया अपना रो फील्ड दे विच। इट मीनस कि जो मेरे नेम है वो रो वाइज दिखणगे मैनू। उस तो बाद मैं सिटी ड्रैग कर रहा कॉलम फील्ड दे विच, तो मेरे शहर जो है वो कॉलम दे विच दिखणगे। ते अगेन सिटी नूं ही मैं डाटा फील्ड दे विच रख रहा क्योंकि मैनू इस दे उपर ही ऑपरेशन लगाना है, मैंने इस नूं ही काउंट करना है। अगर तुसी इत्थे देखो तो सम सिटी लिखा आ रहा है, तो इस ते अगर डबल क्लिक करो तो ये डाटा फील्ड वाला एक डायलॉग बॉक्स ओपन हो गया। इत्थों तुसी फॉर्मूला चेंज कर सकते हो। जिवें मैं काउंट का फॉर्मूला सिलेक्ट करके ओके ते क्लिक कर रहा, तो काउंट का फॉर्मूला सिलेक्ट करते ही ये सानू काउंट देगा कि किहड़े शहर दे विच किन्ने स्टूडेंट है। तो इसको मैं करना थोड़ा जा मिनीमाइज ते ओके ते देन क्लिक करना है असीं। जो आप ओके ते क्लिक करांगे तो साडा पाइवट टेबल हो गया तैयार। तो तुसीं इत्थे देखो मैं थोड़ा साइज इसका बड़ा कर दिना। तो देखो साडा पाइवट टेबल तैयार है जी। इस दे विच देखो आप गल कीती सी कि स्टार्टिंग दे विच सानू चूज करना पेगा कि क्या चीज़ सानू चाहिए है। तो मैनूं चाहिए सी किहड़े शहर दे विच किन्ने स्टूडेंट रहिंदे हैं। जिवें अगर फर्स्ट स्टूडेंट की गल करिए तो बरनाला सिटी है। दैन उस तो बाद इसी तरीके नाल पटियाला सिटी दे विच 2 स्टूडेंट है, उसका भी काउंट सानू इत्थे शो हो रहा है। दैन टोटल काउंट शो हो रहा है कि 5 स्टूडेंट रह रहे ने हर एक शहर दे विच। हर एक शहर नहीं कह सकते, सारे शहरों दे विच 5 स्टूडेंट रह रहे हैं। तो इस तरीके नाल असीं इसनूं यूज़ कर सकते हैं। ईवन नॉट ओनली काउंट, तुसीं सम भी कर सकते हो। तो जैसी तुहाडी नीड है वैसा तुसीं पाइवट टेबल बना सकते हो। दूजी चीज़ है कि जो सानू डाटा शो हो रहा है क्या मैं इसनूं फिल्टर कर सकदा? बिल्कुल कर सकदा। इत्थों भी कर सकते हो तुसीं, या फिर उपर सानू फिल्टर की ऑप्शन आ रही है। तो इत्थे अगर मैं दिखावां तो ये फिल्टर की ऑप्शन आ रही है। जो इस पर क्लिक करांगे तो ये वाला बॉक्स अपना ओपन हो जाएगा। तो इस बॉक्स के विचों असीं सिलेक्ट करना है कि किहड़ा फिल्टर असीं लगाना चाहते हैं। जो फर्स्ट चीज़ है नेम, तो मैं नेम वाला फिल्टर लगाना चाहना। तो नेम तो बाद है कंडीशन। कंडीशन दे विच आएगा कि नेम बराबर होवे या छोटा होवे या बड़ा होवे। तो मैं नेम बराबर लगाना चाहना। जिथे नाम मुस्कान दे बराबर आ जाए वो वाला डाटा मैनू शो करो। तो ओके ते जो क्लिक करांगे तो तुसीं बैकएंड ते देखो रिजल्ट भी सिर्फ एको ही डाटा शो कर रहा है क्योंकि असीं उरे फिल्टर लगा चुके हैं। तो आई होप कि फिल्टर वाला कंसैप्ट तुहानूं क्लीयर होया होएगा। तो मैं हटाना चाहना इस फिल्टर नूं सो डैट असीं नैक्सट प्रैक्टिकल कर सकीए। तो फिल्टर मैं हटा चुकिया। तो उस तो अगला जो प्रैक्टिकल आंदा अपने को आंदा है पाइवट चार्ट बनाना। बिल्कुल जी पाइवट टेबल के उपर असीं पाइवट चार्ट भी बना सकते हैं। वो देखते हैं किवें बनाना। असीं आपां सब तो पहला इंसर्ट टैब के उपर क्लिक करांगे पाइवट चार्ट बनाने के लिए। जो असीं इंसर्ट टैब ते गए तो बिल्कुल नीचे अगर जाके देखो तो तुहाडे कोल चार्ट की ऑप्शन आ रही है। तो चार्ट ऑप्शन ते असीं क्लिक करांगे। तो जो असीं चार्ट ऑप्शन ते क्लिक करांगे तो एक डायलॉग बॉक्स ओपन हो गया चार्ट विजार्ड के नाम तो।
ਤਾਂ ਇਸ ਡਾਇਲੋਗ ਬਾਕਸ ਦੇ ਵਿੱਚੋਂ ਤੁਹਾਡੇ ਕੋਲ ਸਟੈਪਸ ਆ ਰਹੇ ਨੇ ਵੀ ਕਿਹੜੇ ਚਾਰਟ ਤੁਹਾਡੇ ਕੋਲ ਅਵੇਲੇਬਲ ਹੈ, ਦੈਨ ਉਸਦੀਆਂ ਟਾਈਪਸ ਆ ਰਹੀਆਂ ਨੇ। ਤਾਂ ਜਿਵੇਂ ਮੈਂ ਪਾਈ ਚਾਰਟ ਸਿਲੈਕਟ ਕਰਨਾ ਚਾਹੁੰਦਾ ਤਾਂ ਪਾਈ ਚਾਰਟ ਕਰ ਲਿਆ, ਜਾਂ ਕਾਲਮ ਚਾਰਟ ਕਰਨਾ ਚਾਹੁੰਦਾ ਤਾਂ ਕਾਲਮ ਚਾਰਟ ਕਰ ਲਿਆ। ਦੈਨ ਉਸ ਤੋਂ ਬਾਅਦ ਇਹ ਕਲਿੱਕ ਕਰਨ ਤੋਂ ਬਾਅਦ ਤੁਸੀਂ ਫਿਨਿਸ਼ ਬਟਨ ਤੇ ਕਲਿੱਕ ਕਰਨਾ ਹੈ। ਤਾਂ ਫਿਨਿਸ਼ ਉੱਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਆਪਣਾ ਚਾਰਟ ਵਧੀਆ ਜਿਹਾ ਰੈਡੀ ਹੋ ਕੇ ਆ ਗਿਆ। ਤਾਂ ਇਸ ਤਰੀਕੇ ਨਾਲ ਅਸੀਂ ਚਾਰਟ ਵੀ ਬਣਾ ਸਕਦੇ ਹਾਂ। ਗ੍ਰਾਫ ਬਿਲਕੁਲ ਸਟੈਟਿਕ ਆ ਰਿਹਾ ਕਿਉਂਕਿ ਸਾਰੇ ਸ਼ਹਿਰਾਂ ਦੇ ਵਿੱਚ ਇੱਕ ਸਟੂਡੈਂਟ ਰਹਿ ਰਹੇ ਆ। ਤਾਂ ਇਸ ਤਰੀਕੇ ਨਾਲ ਰਾਜੇ ਤੁਸੀਂ ਵੀ ਪਾਈਵਟ ਚਾਰਟ ਬਣਾ ਸਕਦੇ ਹੋ, ਆਪਣੇ ਡਾਟਾ ਨੂੰ ਹੋਰ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕਰ ਸਕਦੇ ਹੋ। ਆਈ ਹੋਪ ਕਿ ਪ੍ਰੈਕਟੀਕਲ ਤੁਹਾਨੂੰ ਕਲੀਅਰ ਹੋਇਆ ਹੋਵੇਗਾ, ਸਮਝ ਆਇਆ ਹੋਵੇਗਾ। ਤਾਂ ਚੱਲਦੇ ਹਾਂ ਜੀ ਬੁੱਕ ਦੇ ਵਿੱਚ ਦੇਖਦੇ ਹਾਂ ਕਿ ਆਪਾਂ ਨੂੰ ਅੱਗੇ ਕਿਆ ਦਿੱਤਾ ਹੋਇਆ। ਤਾਂ ਆਲਮੋਸਟ ਆਪਾਂ ਸਾਰੇ ਹੀ ਪ੍ਰੈਕਟੀਕਲ ਕਵਰ ਕਰ ਲਿੱਤੇ हैं। ਤਾਂ ਤੁਸੀਂ ਦੇਖੋ ਇੱਥੇ ਸਟੈਪਸ ਕਾਫੀ ਜ਼ਿਆਦਾ ਦਿੱਤੇ ਹੋਏ ਸੀ। ਮੈਂ ਅਗੇਨ ਕਹਿ ਰਿਹਾ ਕਿ ਤੁਹਾਡਾ ਪ੍ਰੈਕਟੀਕਲ ਡਿਪੈਂਡ ਕਰੇਗਾ ਕਿ ਤੁਸੀਂ ਵੈਲਿਊ ਕੈਸੀ ਸਿਲੈਕਟ ਕਰਦੇ ਹੋ। ਤਾਂ ਆਪਣਾ ਇਹ ਪ੍ਰੈਕਟੀਕਲ ਇੱਥੇ ਹੀ ਫਿਨਿਸ਼ ਹੁੰਦਾ ਹੈ ਤੇ ਉਸ ਤੋਂ ਬਾਅਦ ਮੁਲਾਂਕਣ ਦੇਖ ਲੈਂਦੇ ਹਾਂ। ਪਾਈਵਟ ਟੇਬਲ ਦੇ ਉਦੇਸ਼ ਦਾ ਵਰਣਨ ਕਰੋ ਕਿ ਆਪਣਾ ਜੋ ਲੈਂਥੀ ਡਾਟਾ ਹੁੰਦਾ ਉਸ ਨੂੰ ਐਕਸਟ੍ਰੈਕਟ ਜਾਂ ਫਿਰ ਮੋਡੀਫਾਈ ਜਾਂ ਫਿਰ ਫਿਲਟਰ ਕਰਨ ਦੇ ਲਈ ਅਸੀਂ ਪਾਈਵਟ ਟੇਬਲ ਯੂਜ਼ ਕਰਦੇ ਹਾਂ। ਤਾਂ ਤੁਸੀਂ ਬੁੱਕ ਦੇ ਵਿੱਚੋਂ ਇਸ ਦਾ ਆਨਸਰ ਦੇਖੋਗੇ। ਦਿੱਤੇ ਗਏ ਸੈਂਪਲ ਡਾਟਾ ਵਿੱਚੋਂ ਪਾਈਵਟ ਟੇਬਲ ਬਣਾਉਣ ਦੇ ਢੰਗ, ਤਾਂ ਤੁਸੀਂ ਢੰਗ ਲਿਖਣੇ ਆ। ਉਸ ਤੋਂ ਬਾਅਦ ਆਉਂਦਾ ਹੈ ਖਾਲੀ ਥਾਵਾਂ। ਸਪਰੈਡਸ਼ੀਟ ਸੌਫਟਵੇਅਰ ਦੀ ਬਹੁਤ ਜ਼ਿਆਦਾ ਵਰਤੀ ਜਾਣ ਵਾਲੀ ਸੁਵਿਧਾ ਪਾਈਵਟ ਟੇਬਲ ਅਤੇ ਪਾਈਵਟ ਚਾਰਟ ਹੈ। ਡਾਟਾਬੇਸ ਜਿਵੇਂ ਕਿ ਸਪਰੈਡਸ਼ੀਟ ਵਿੱਚੋਂ ਡੈਸ਼ ਡਾਟੇ ਦੀ ਸੰਖੇਪ ਜਾਣਕਾਰੀ ਹੁੰਦੀ ਹੈ। ਤਾਂ ਇਸ ਦਾ ਆਨਸਰ ਆਏਗਾ ਜੀ ਪ੍ਰਾਪਤ ਡਾਟਾ। ਦੈਨ ਉਸ ਤੋਂ ਬਾਅਦ ਪਾਈਵਟ ਟੇਬਲ ਡੈਸ਼ ਡ੍ਰੌਪ ਡਾਊਨ ਦੇ ਵਿੱਚ ਉਪਲਬਧ ਹੁੰਦਾ ਹੈ। ਤਾਂ ਪਾਈਵਟ ਟੇਬਲ ਹੁੰਦਾ ਹੈ ਜੀ ਡਾਟਾ ਡ੍ਰੌਪ ਡਾਊਨ ਮੈਨਿਊ ਦੇ ਵਿੱਚ। I hope कि ਇਹ ਸੈਸ਼ਨ ਤੁਹਾਨੂੰ ਸਮਝ ਆਇਆ ਹੋਵੇਗਾ। Still if you have any doubt then comment or drop message in group। ਤਾਂ ਮੈਨੂੰ ਉਮੀਦ ਹੈ ਜੀ ਤੁਹਾਨੂੰ ਇਹ ਸੈਸ਼ਨ ਸਮਝ ਆਇਆ ਹੋਵੇਗਾ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। Till then take care and have a nice day।